ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ ਤੇ। ਇਹ ਸਵੇਰ ਦਾ ਮਾਹੌਲ ਹੈ ਜੀ ਤੇ ਨਿੰਮ ਦੇ ਉੱਪਰੋਂ ਨਾ ਇਸ ਤਰ੍ਹਾਂ ਪੱਤੇ ਝੜ ਰਹੇ ਸੀਗੇ ਤੇ ਮੈਨੂੰ ਬਹੁਤ ਸੋਹਣਾ ਲੱਗਿਆ। ਇਸ ਤਰ੍ਹਾਂ ਅਚਾਨਕ ਹੀ ਮੈਂ ਜਿਹੜਾ ਵੀ ਇੱਧਰਲੇ ਪਿਛਲੇ ਬਾਰ 'ਚ ਖੜੀ ਸੀ ਤੇ ਇਹ ਨਾ ਮੇਰੀ ਨਿਗਾਹ ਪਈ ਨਿੰਮ ਤੇ ਪੱਤੇ ਆ ਜਿਹੜੇ ਇਸ ਤਰ੍ਹਾਂ ਹਲਕੇ ਹਲਕੇ ਝੜ ਕੇ ਡਿੱਗ ਰਹੇ ਸੀ ਤੇ ਇੰਨਾ ਸ਼ਾਂਤ ਜਿਹਾ ਮਾਹੌਲ ਸੀ ਨਾ ਸਵੇਰ ਤੇ ਮੈਂ ਫ਼ੋਨ ਚੱਕਿਆ ਤੇ ਵੀਡੀਓ ਹੈ ਜਿਹੜੀ ਕੈਪਚਰ ਕਰ ਲਈ। ਮੈਨੂੰ ਬਹੁਤ ਸੋਹਣਾ ਜਿਹੜਾ ਮਾਹੌਲ ਲੱਗਿਆ। ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਐਂਡ ਚਲੋ ਜੀ ਹੁਣ ਆਪਾਂ ਕਿਚਨ ਦੇ ਵਿੱਚ ਆ ਗਏ। ਦੁਪਹਿਰ ਦਾ ਟਾਈਮ ਹੈ। ਜਿਹੜੀ ਮੈਂ ਵੀਡੀਓ ਇਹ ਬਣਾਈ ਹੈ ਦੁਪਹਿਰ ਦੇ ਟਾਈਮ ਬਣਾਈ ਆ ਤੇ ਤਿਹਾਰਫ ਨੇ ਨਾ ਬਨਾਨਾਸ ਖਾ ਕੇ ਇੱਥੇ ਰੱਖਦੇ ਸੀ, ਫਰੂਟ ਖਾ ਕੇ ਛਿਲ ਕੇ ਤੇ ਮੈਂ ਕਿਹਾ ਵੀ ਮੈਂ ਸਾਈਡ 'ਤੇ ਰੱਖ ਦਿੰਦੀ ਹਾਂ, ਮੁੜ ਕੇ ਮੈਂ ਗਾਂ ਨੂੰ ਪਾ ਆਉਂਗੀ। ਪਹਿਲਾਂ ਮੈਂ ਚਾਹ ਧਰੀ ਪਈ ਸੀ, ਉੱਥੇ ਚਾਹ ਉਬਲੀ ਜਾਂਦੀ ਸੀਗੀ। ਇੱਧਰ ਕੁਛ ਬਰਤਨ ਧੋਣ ਵਾਲੇ ਪਏ ਸੀਗੇ ਤੇ ਮੈਂ ਨਾ ਹੁਣੇ ਦੂਜੇ ਚੈਨਲ ਵਾਸਤੇ ਮੇਕਅਪ ਦੀ ਵੀਡੀਓ ਸ਼ੂਟ ਕਰਕੇ ਹਟੀ ਸੀਗੀ। ਬਸ ਮੇਰਾ ਸਾਰਾ ਦਿਨ ਹੈ ਜਿਹੜਾ ਅਸੀਂ ਲੰਘ ਜਾਂਦਾ ਜੀ ਕੰਮ ਧੰਦੇ ਦੇ ਵਿੱਚ ਤੇ YouTube 'ਤੇ ਕੰਮ ਕਰਨਾ ਇਹ ਵੀ ਮੇਰੀ ਇੱਕ ਜੋਬ ਹੀ ਹੈ, ਮੇਰਾ ਕੰਮ ਹੀ ਹੈ। ਸੋ ਆਪਣੇ ਦੋਨੇ ਚੈਨਲ ਚਲਾਉਣੇ, ਦੋਨਾਂ 'ਤੇ ਡੇਲੀ ਵੀਡੀਓ ਪਾਉਣੀ। ਚਲੋ ਇੱਕ ਚੈਨਲ 'ਤੇ ਕਦੇ ਡੇਲੀ ਪਾਈ ਜਾਂਦੀ ਹੈ ਵੀਡੀਓ, ਕਦੇ ਨਹੀਂ ਪਾਈ ਜਾਂਦੀ ਤੇ ਬਾਕੀ ਜਿੱਦਣ ਨਹੀਂ ਵੀਡੀਓ ਬਣਾਈ ਜਾਂਦੀ ਉਹਦੇ ਨਹੀਂ ਪਾਈ ਜਾਂਦੀ ਜੀ ਵੀਡੀਓ। ਤੇ ਮੈਂ ਉਸ ਚੈਨਲ ਵਾਸਤੇ ਜਿਹੜੀ ਵੀਡੀਓ ਸ਼ੂਟ ਕਰਕੇ ਹਟੀ ਸੀਗੀ ਤੇ ਇੱਧਰ ਕਿਚਨ ਦੇ ਵਿੱਚ ਕੰਮ ਪਿਆ ਸੀਗਾ। ਬਸ ਸਵੇਰ ਮੈਂ ਸਾਰਾ ਕੰਮ ਧੰਦਾ ਨਿਬੇੜ ਕੇ ਉਸ ਤੋਂ ਬਾਅਦ ਜੋ ਵੀ ਸਾਫ਼ ਸਫਾਈ ਕਰਨੀ ਹੁੰਦੀ ਹੈ ਘਰ ਦੀ ਉਹ ਕਰਕੇ ਤੇ ਉਸ ਤੋਂ ਬਾਅਦ ਮੈਨੂੰ ਹੁੰਦਾ ਜੀ ਕੰਮ ਇੰਨਾ ਕੁ ਬਸ ਵੀ ਮੈਂ ਕੱਪੜੇ ਕੁੱਪੜੇ ਧੋਣੇ ਹੁੰਦੇ ਆ। ਜਿੱਦਾਂ ਦਾ ਮੈਂ ਸਵੇਰ ਕੱਪੜੇ ਧੋ ਦਿਆਂ ਤਾਂ ਠੀਕ ਹੈ, ਨਹੀਂ ਮੈਨੂੰ ਸ਼ਾਮ ਨੂੰ ਕੱਪੜੇ ਧੋਣੇ ਪੈਂਦੇ ਆ। ਉਸ ਤੋਂ ਬਾਅਦ ਮੈਂ ਆਪਣੇ ਦੂਜੇ ਚੈਨਲ ਵਾਸਤੇ ਬਸ ਮੈਂ ਇਕੱਲੀ ਡਰਾਇੰਗ ਰੂਮ 'ਚ ਬੈਠੀ ਹੁੰਦੀ ਹਾਂ ਅਤੇ ਮੈਂ ਆਪਣੀਆਂ ਵੀਡੀਓ ਉੱਥੇ ਸ਼ੂਟ ਕਰਦੀ ਹਾਂ। ਸੋ ਤੁਹਾਡੇ ਕੋਲ ਤਾਂ ਚਲੋ 10-12 ਮਿੰਟਾਂ ਦੀ ਵੀਡੀਓ ਪਹੁੰਚ ਜਾਂਦੀ ਆ, ਪਰ ਮੈਨੂੰ ਪਤਾ ਮੈਨੂੰ ਕਿੰਨਾ ਟਾਈਮ ਲੱਗ ਜਾਂਦਾ ਵੀਡੀਓ ਨੂੰ ਸ਼ੂਟ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜਾ ਸਾਰਾ ਖਿਲਰਿਆ ਪਿਆ ਹੁੰਦਾ ਹੈ ਉਹਨੂੰ ਸਮੇਟਣਾ, ਫਿਰ ਉਸ ਤੋਂ ਬਾਅਦ ਸਾਫ਼ ਸਫਾਈ ਕਰਨੀ, ਉਸ ਤੋਂ ਬਾਅਦ ਵੀਡੀਓ ਨੂੰ ਐਡਿਟ ਕਰਨਾ, ਫਿਰ ਇਸ ਚੈਨਲ ਵਾਸਤੇ ਬਲੌਗਸ ਸ਼ੂਟ ਕਰਨੇ, ਬਲੌਗਸ ਐਡਿਟ ਕਰਨੇ ਐਂਡ ਬਹੁਤ ਜ਼ਿਆਦਾ ਕੰਮ ਹੁੰਦਾ ਜੀ। ਬਹੁਤ ਬਿਜ਼ੀ ਹੋ ਜਾਂਦਾ ਬੰਦਾ ਸਾਰਾ ਦਿਨ। ਅਤੇ ਇੱਧਰ ਕਿਚਨ ਦੇ ਵਿੱਚ ਆ ਜਿਹੜਾ ਥੋੜ੍ਹਾ ਮੋਟਾ ਮੇਰਾ ਕੰਮ ਪਿਆ ਸੀ ਅੱਜ। ਮੇਰਾ ਕਿਚਨ ਦੇ ਵਿੱਚ ਨਾਲ ਤਾਂ ਗੈਸ ਸਾਫ਼ ਕਰਨ ਵਾਲਾ ਪਿਆ ਸੀਗਾ ਅਤੇ ਨਾਲੇ ਮੇਰਾ ਸਾਫ਼ ਕਰਨ ਵਾਲਾ ਪਿਆ ਸੀਗਾ ਸਾਰੀ ਸੈਲਫ। ਅਤੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ। ਮੈਂ ਨਾ ਵੀਡੀਓ ਹੁਣੇ ਹੀ ਬਣਾ ਕੇ ਆਈ ਸੀ। ਅਜੇ ਮੈਂ ਕੱਪੜੇ ਚੇਂਜ ਕੀਤੇ ਸੀ। ਮੇਕਅਪ ਰਿਮੂਵ ਕਰਨ ਦਾ ਮੇਰਾ ਬਿਲਕੁਲ ਟਾਈਮ ਨਹੀਂ ਲੱਗਿਆ ਅਤੇ ਮੈਂ ਬਲੌਗ ਵੀ ਸ਼ੂਟ ਕਰਨਾ ਸੀ ਅਤੇ ਮੈਂ ਬਿਲਕੁਲ ਮੇਕਅਪ ਰਿਮੂਵ ਨਹੀਂ ਕੀਤਾ। ਮੈਂ ਹਲਕੇ ਜਿਹੇ ਮੇਕਅਪ ਦੀ ਵੀਡੀਓ ਹੀ ਸ਼ੂਟ ਕੀਤੀ ਸੀਗੀ ਕੱਲ੍ਹ ਹੀ ਹੈ ਜਿਹੜੀ ਅਪਲੋਡ ਕੀਤੀ ਸੀ ਦੂਜੇ ਚੈਨਲ 'ਤੇ। ਜੇਕਰ ਤੁਹਾਡੇ 'ਚ ਕੋਈ ਦੇਖਣਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਮੇਰੇ ਸੰਦੀਪ ਗਿੱਲ ਵਾਲੇ ਚੈਨਲ 'ਤੇ। ਅਤੇ ਇੱਧਰ ਮੈਂ ਚਾਹ ਬਣਾਉਂਦੀ ਸੀਗੀ ਜੀ। ਚਾਹ ਬਣ ਕੇ ਬਿਲਕੁਲ ਰੈਡੀ ਹੋ ਗਈ ਸੀ। ਚਾਹ ਦੇ ਵਿੱਚ ਦੁੱਧ ਪਾਤਾ ਸੀਗਾ। ਇਹ ਦੁਪਹਿਰ ਦੀ ਚਾਹ ਗਈ ਅਤੇ ਮੈਂ ਨਾ ਪਤੀਲੀ ਦੇ ਵਿੱਚ ਹੀ ਬਣਾਉਣੀ ਹੁੰਦੀ ਹਾਂ। ਭਾਵੇਂ ਚਾਹ ਅਸੀਂ ਥੋੜ੍ਹੀ ਪੀਏ ਅਤੇ ਪਰ ਅਸੀਂ ਚਾਹ ਗਈ ਜਿਹੜੀ ਅਸੀਂ ਬਾਟੀਆਂ ਦੇ ਵਿੱਚ ਕੌਲਿਆਂ ਦੇ ਵਿੱਚ ਹੀ ਪੀਂਦੇ ਹਾਂ। ਕੌਲੇ ਤੋਂ ਬਿਨਾਂ ਚਾਹ ਬਿਲਕੁਲ ਸਵਾਦ ਨਹੀਂ ਲੱਗਦੀ। ਹਰਫ ਦੀ ਬਾਟੀ 'ਚ ਚਾਹ ਹੁੰਦੀ ਆ, ਪਰ ਇੱਥੇ ਮੈਂ ਸੋਚਿਆ ਵੀ ਥੋੜ੍ਹਾ ਜਿਹਾ ਮਿੱਠਾ ਚੈੱਕ ਕਰ ਲਾਂ ਅਤੇ ਮੈਨੂੰ ਲੱਗਿਆ ਵੀ ਮਿੱਠਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਘੱਟ ਹੋਊਗਾ ਚਾਹ ਦੇ ਵਿੱਚ, ਕਿਉਂਕਿ ਖੁਸ਼ਬੂ ਦੱਸ ਦਿੰਦੀ ਹੈ ਚਾਹ ਦੀ। ਤਾਂ ਆਪਾਂ ਗੁੜ ਦੀ ਚਾਹ ਕਰਦੇ ਹਾਂ ਵੀ ਮਿੱਠਾ ਘੱਟ ਹੈ, ਫਿਰ ਮੈਨੂੰ ਮਿੱਠਾ ਘੱਟ ਲੱਗਿਆ। ਮੈਂ ਚਾਹ ਭਾਂਡਿਆਂ ਦੇ ਵਿੱਚ ਪਾ ਲਈ ਸੀਗੀ। ਮੈਂ ਜਦੋਂ ਵੀਡੀਓ ਸ਼ੂਟ ਕਰਕੇ ਆਈ ਨਾ ਹਰਫ ਮੈਨੂੰ ਕਹਿਣ ਲੱਗ ਗਿਆ ਮੰਮਾ ਚਾਹ ਬਣਾ ਦੇ, ਭੁੱਖ ਲੱਗੀ ਪਈ ਆ। ਫਿਰ ਮੈਂ ਫਟਾਫਟ ਚਾਹ ਧਰੀ। ਮੈਂ ਕਿਹਾ ਚਲੋ ਦੂਜੇ ਕੰਮ ਮੈਂ ਬਾਅਦ 'ਚ ਹੀ ਕਰੂੰਗੀ। ਇੱਧਰ ਮੈਂ ਬਾਟੀ ਹੈ ਜਿਹੜੀ ਬਰਨੀ ਦੇ ਵਿੱਚ ਨਾ ਖੰਡ ਪਾ ਕੇ ਰੱਖੀ ਹੋਈ ਸੀਗੀ। ਉਹ ਬਰਨੀ ਦੇ ਵਿੱਚ ਮੈਂ ਹੋਰ ਸਮਾਨ ਰੱਖ ਛੱਡਿਆ। ਪਹਿਲਾਂ ਉਹਦੇ 'ਚ ਮੈਂ ਖੰਡ ਪਾ ਕੇ ਰੱਖਦੀ ਸੀ, ਖੰਡ ਹੈ ਹੀ ਨਹੀਂ ਸੀ ਬਾਟੀ ਦੇ ਵਿੱਚੋਂ। ਹੁਣ ਮੈਂ ਅੰਦਰੋਂ ਜਿਹੜੀ ਢੋਲੀ ਦੇ ਵਿੱਚੋਂ ਖੰਡ ਲਿਆਈ ਸੀਗੀ ਅਤੇ ਜਿੰਨਾ ਕੁ ਮੈਨੂੰ ਲੱਗਿਆ ਵੀ ਇੰਨਾ ਕੁ ਮਿੱਠਾ ਸਹੀ ਹੋਊਗਾ ਤਾਂ ਮੈਂ ਖੰਡ ਪਾ ਲਈ। ਜ਼ਿਆਦਾ ਖੰਡ ਵੀ ਮੈਂ ਪਾਈ ਨਹੀਂ। ਸੋ ਜਿੰਨਾ ਕੁ ਮੈਨੂੰ ਮਿੱਠਾ ਸਹੀ ਲੱਗਿਆ ਅਤੇ ਹੁਣ ਮੈਂ ਇਸ ਤਰ੍ਹਾਂ ਜਿਹੜੀ ਖੰਡ ਨੂੰ ਇਹਦੇ ਵਿੱਚ ਖੋਰ ਲੂੰਗੀ। ਅਤੇ ਚਾਹ ਬਿਲਕੁਲ ਗਰਮ ਹੀ ਹੈਗੀ, ਦੁਬਾਰੇ ਮੈਨੂੰ ਗਰਮ ਕਰਨ ਦੀ ਕੋਈ ਲੋੜ ਨਹੀਂ। ਬਾਕੀ ਜੀ ਮੈਂ ਰੋਜ਼ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਬਲੌਗ ਹੈ ਜਿਹੜਾ ਸ਼ੂਟ ਕਰਕੇ ਰੋਜ਼ ਤੁਹਾਡੇ ਨਾਲ ਸ਼ੇਅਰ ਕਰਾਂ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਸਾਰੇ ਜਾਣੇ ਅਤੇ ਬਹੁਤ ਮਿਸ ਕਰਦੇ ਹੋ ਜਿੱਦਾਂ ਆਪਣਾ ਬਲੌਗ ਨਹੀਂ ਆਉਂਦਾ। ਤੁਹਾਡੇ ਬਹੁਤ ਕਮੈਂਟ ਆਉਂਦੇ ਆ, ਤੁਸੀਂ ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਦੇ ਹੋ ਵੀ ਦੀ ਤੁਸੀਂ ਆ ਜਿਹੜਾ ਬਲੌਗ ਵੀ ਡੇਲੀ ਪਾ ਦਿਆ ਕਰੋ। ਸੋ ਕੋਸ਼ਿਸ਼ ਤਾਂ ਜ਼ਰੂਰ ਕਰਦੀ ਹੁੰਦੀ ਹਾਂ ਜੀ, ਪਰ ਘਰ ਦੇ ਕੰਮ ਧੰਦਿਆਂ 'ਚੋਂ ਬਸ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਦਾ। ਇਸ ਕਰਕੇ ਬਸ ਥੋੜ੍ਹਾ ਜਿਹਾ ਬਿਜੀ ਹੋ ਜਾਂਦੇ ਹੁੰਦੇ ਹਾਂ। ਕਦੇ ਕਦੇ ਬਲੌਗ ਡੇਲੀ ਨਹੀਂ ਪਾਏ ਜਾਂਦੇ, ਨਹੀਂ ਤਾਂ ਮੇਰਾ ਖੁਦ ਦਾ ਵੀ ਜੀਅ ਲੱਗ ਜਾਂਦਾ ਤੁਹਾਡੇ ਜਦੋਂ ਰੋਜ਼ ਕਮੈਂਟ ਪੜ੍ਹਦੀ ਹੈਗੀ। ਸੋ ਜਦੋਂ ਵੀ ਮੈਂ ਕੰਮ ਧੰਦਾ ਸ਼ਾਮ ਨੂੰ ਕਿਚਨ ਦਾ ਨਿਬੇੜਦੀ ਹਾਂ ਉਸ ਤੋਂ ਬਾਅਦ ਜਿਹੜੇ ਕਮੈਂਟ ਆਏ ਪਏ ਹੁੰਦੇ ਕੋਸ਼ਿਸ਼ ਕਰਦੀ ਹੁੰਦੀ ਹਾਂ ਮੈਂ ਨਾਲ ਦੀ ਨਾਲ ਰਿਪਲਾਈ ਦੇਵਾਂ। ਕਈ ਵਾਰ ਜੇ ਮੈਥੋਂ ਮੋਬਾਇਲ 'ਤੇ ਜ਼ਿਆਦਾ ਨਿਗਾਹ ਨਹੀਂ ਲਾਈ ਜਾਂਦੀ ਫਿਰ ਮੈਂ ਰਿਪਲਾਈ ਨਹੀਂ ਇੰਨੇ ਕਮੈਂਟਾਂ ਦੇ ਮੈਥੋਂ ਕੀਤੇ ਜਾਂਦੇ। ਫਿਰ ਮੈਂ ਸੋਚਦੀ ਹੁੰਦੀ ਹਾਂ ਵੀ ਚਲੋ ਸੁਬਾਹ ਜਿਹੜਾ ਰਿਪਲਾਈ ਕਰ ਦੂੰਗੀ। ਅਤੇ ਇੱਧਰ ਮੈਂ ਚਾਹ ਹੁਣ ਦੁਬਾਰੇ ਜਿਹੜੀ ਖੰਡ ਪਾ ਕੇ ਅਤੇ ਬਰਤਨਾਂ ਦੇ ਵਿੱਚ ਪਾ ਲਈ ਸੀ ਅਤੇ ਅਸੀਂ ਬੈਠ ਕੇ ਉੱਥੇ ਪੀਵਾਂਗੇ ਚਾਹ ਪੀਣ ਤੋਂ ਬਾਅਦ ਹਰਫ ਦੇ ਪਾਪਾ ਹਰਫ ਦਾ ਟਰੈਕਟਰ ਠੀਕ ਕਰੀ ਜਾਂਦੇ ਆ। ਉਹ ਜਿਹੜੇ ਤੁਹਾਨੂੰ ਪਿਛਲੇ ਟਾਇਰ ਦਿਸਦੇ ਆ ਨਾ ਟਰੈਕਟਰ ਦੇ, ਉਹ ਬਿਲਕੁਲ ਹੀ ਹਰਫ ਨੇ ਦੋਨੇ ਕੱਢਦੇ ਸੀ। ਇਹ ਅਸੀਂ ਮੰਡੀਓਂ ਲਿਆਂਦਾ ਸੀ ਟਰੈਕਟਰ, ਬੀਬੀ ਕੋਲੋਂ ਆਉਂਦੇ ਸੀ ਅਸੀਂ। ਆਉਂਦਿਆਂ ਦੀ ਹਰਫ ਦੀ ਨਿਗਾਹ ਪੈ ਗਈ। ਵੈਸੇ ਤਾਂ 2-3 ਵਾਰੀ ਹਰਫ ਦੀ ਨਿਗਾਹ ਪੈ ਗਈ ਸੀ ਟਰੈਕਟਰ 'ਤੇ ਵੀ ਇੱਥੇ ਟਰੈਕਟਰ ਹੈ ਮਿਲਦੇ ਆ। ਫਿਰ ਜਦੋਂ ਅਸੀਂ ਬੀਬੀ ਕੇ ਪਿੰਡ ਆਉਂਦੇ ਸੀ ਉਦੋਂ ਇਹਨੇ ਲਈ ਲਿਆ ਟਰੈਕਟਰ ਦੇ। ਹੁਣ ਇਹਨੇ ਦੋਨੇ ਟਾਇਰ ਤੋੜਦੇ ਸੀਗੇ। ਇੱਧਰ ਹਰਫ ਦੇ ਪਾਪਾ ਸ਼ਾਮ ਨੂੰ ਗਏ ਸੀ ਜੀ ਪਾਣੀ ਲੈਣ ਅਤੇ ਮੈਂ ਕਹਿ ਤਾ ਵੀ ਗੋਲ ਗੱਪੇ ਲਿਆ ਦਿਓ ਸਾਨੂੰ, ਅਤੇ ਗੋਲ ਗੱਪੇ ਲਿਆਏ ਸੀਗੇ।
ਤੇ ਚਲੋ ਤੁਸੀਂ ਇਹ ਵੀਡੀਓ ਇੰਜੋਏ ਕਰੋ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਹਰਫ ਦੀ ਕਲਿੱਪ ਜਿਹੜੀ ਅਸੀਂ ਸਵੇਰ ਸ਼ੂਟ ਕੀਤੀ ਸੀ। ਦੇਖ ਦੇਖ ਕਿਵੇਂ ਲੱਗਿਆ ਉਹਨੇ ਭੁੱਖਣ ਇੱਧਰ ਆਈ ਤੂੰ ਭੁੱਖ ਲੱਗਾ। ਹਾਂ ਪਹਿਲਾਂ ਤੂੰ ਖਾ ਲੈ। ਮੈਂ ਖਾਦਾ ਹੀ ਮੈਂ ਤਾਂ ਇੱਕ ਖਾਦਾ ਪਰ ਮਿੱਠੀ ਚਟਨੀ ਪਾਉਣੀ ਆਲੂ ਆਹ ਲਸਣ ਤਿਆਰ ਕਰਕੇ ਤਾਂ ਕਿ ਛੋਟਾ ਖਾਣਾ ਉਹ ਭੁੱਖੜੋ ਇੱਧਰ ਅੱਛਾ ਭੁੱਖ ਲੋਟਾ ਆ ਮੈਨੂੰ ਵੀ ਖਵਾ ਦੇ ਫਿਰ ਤੋ ਮੈਂ ਤੂੰ ਖਾ ਲਾ ਹੈ ਤੈਨੂੰ ਮੈਂ ਇੱਕ ਵੀ ਨਹੀਂ ਖਾਦਾ ਯਾਰ ਇੱਕ ਖਾਣਾ ਇੱਕ ਨੋ ਖਾ ਦੋ ਖਾਣਾ ਦੇਖ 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 ਭੁੱਖੜ ਦੇਖ ਦੇਖ ਪਰ ਸਵਾਦ ਹੀ ਬੜਿਆ ਗੋਲਗੱਪੇ ਉਹ ਵਾਲੇ ਨਾਲ ਹਨਾ ਵੱਡਾ ਉਹ ਆ ਵੀ ਨਾਲ ਸਿੰਪਲ ਜਿਹੇ ਹੁੰਦੇ ਆ ਬੜੇ ਮਸਾਲੇ ਨਹੀਂ ਦੁਕਾਨੀ ਚ ਮੈਂ ਚੱਕੀ ਲੱਗੂ ਕਪੜਾ ਲੈ ਤਾਂ ਹਾਂ ਆ ਮੈਂ ਆ ਪਲੇਟ ਹਾਂ ਕੱਢ ਲਿਆਉਣੀ ਸੀ ਪਾਣੀ ਥੱਲੇ ਡੁੱਲੂਗਾ ਗੋਡਾ ਗੋਡਾ ਵਾਲਾ ਨਹੀਂ ਉਹ ਪਈ ਕਰ ਲਾ ਉਹ ਨਹੀਂ ਉਹ ਜੱਗਾ ਪਈ ਉਹ ਚਿੱਪਾ ਪਲਾਇਆ ਅੱਛੇ ਨਾ ਤਾਕਾ ਦੇ ਲੱਗੂ ਪਾਪਾ ਤਿਆਰ ਕਰਕੇ ਦੇ ਮੈਨੂੰ ਥੋੜੇ ਗੋਲਗੱਪੇ ਜੀ ਕਰੀ ਜਾਂਦਾ ਇਹਦੇ ਬਣਾਉਣਾ ਹੈ ਨਾ ਥੋੜੀ ਲੈ ਆਇਆ ਤੁਸੀਂ ਹਨਾ ਆ ਲੈ ਤਿਆਰ ਕਰਤਾ ਤਿਆਰ ਕਰਨ ਨੂੰ ਕਿ ਗੋਲ ਗੱਪੇ ਸੁਰਖੀ ਪਾਊਡਰ ਲਾਉਣਾ ਸੀ ਇਹ ਫੁੱਟ ਗਿਆ ਇਹ ਕਿਉਂ ਜਵਾਕ ਨੂੰ ਖਾ ਲੈਂਦੇ ਇਹ ਕੀ ਆ ਗਿਆ ਸਾਨੂੰ ਨਾ ਵੀ ਤੇ ਫਿਰ ਕਰੂਗਾ ਕੌਣ ਤੇ ਕਰ ਫਿਰ ਸਕੂਲ ਜਾਣ ਦਾ ਤੇਰਾ ਦਿਲ ਨਹੀਂ ਕਰਦਾਗਾ ਹੈ ਇਧਰ ਮੂੰਹ ਦਿਖਾ ਪਹਿਲਾਂ ਜੀ ਕਰਦਾ ਨਹੀਂ ਸਕੂਲ ਜਾਣ ਨੂੰ ਕਰਦਾ ਹੁਣ ਤਾਂ ਬਾਹਲੇ ਦਿਨ ਹੋ ਗਏ ਸਕੂਲ ਲੱਗੇ ਨੂੰ ਪਤਾ ਹੈ ਨਾ ਦਿਨ ਕਿੰਨੇ ਹੋ ਗਏ ਪਹਿਲਾਂ ਸਕੂਲ ਲੱਗੇ ਨੂੰ ਤੇ ਫਿਰ ਜਾ ਸਕੂਲ ਹੁਣ ਸੈਂਡਲ ਭਾਲ ਨਾਲੇ ਆਪਦੇ ਨਹੀਂ ਯਾਰ ਤੂੰ ਵਾਲੇ ਫਰੈਂਡਾਂ ਨਾਲ ਵੀ ਖੇਡੇਗਾ ਫਿਰ ਹੈਨਾ ਜੀ ਤਾਂ ਕਰਦਾ ਛੁੱਟੀਆਂ ਕਿੰਨੇ ਆ ਗਈਆਂ ਸੀ ਹਨਾ ਮੈਨੂੰ ਐਂ ਲੱਗਦਾ ਜਿਵੇਂ ਤੇਰਾ ਜੀ ਨਹੀਂ ਕਰਦਾ ਸਕੂਲ ਜਾਣ ਨੂੰ ਕਰਦਾ ਕਿ ਨਹੀਂ ਕਰਦਾ ਐਂ ਦੱਸ ਕੱਲਾ ਤੇ ਫਿਰ ਸੈਂਡਲ ਚੱਕ ਆਪਦੇ ਫਿਰ ਸੈਂਡਲ ਚੱਕ ਕੰਮ ਕਿਉਂ ਨਹੀਂ ਕੀਤਾ ਇੰਨੇ ਦਿਨਾਂ ਦਾ ਤੂੰ ਕੰਮ ਕਿਉਂ ਨਹੀਂ ਕੀਤਾ ਖੇਡ ਲੱਗਾ ਤੇ ਖੇਡਣ ਲੱਗੇ ਤੇ ਤੈਨੂੰ ਐ ਨਹੀਂ ਪਤਾ ਵੀ ਸਕੂਲ ਜਾਣਾਗਾ ਹੁਣ ਤਾਂ ਸ਼ੁਕਰ ਕਰਾਂਗੇ ਟਾਈਮ ਬਾਅਦ ਸਕੂਲ ਲੱਗਣੇਗਾ ਤੂੰ ਬਾਲਟੀ ਬੁਲਟੀ ਮੈਂ ਧੋ ਦੇਣੀ ਹੈ ਤੇਰੀ ਡਰੈਸ ਸਾਰੀ ਚੰਗਾ ਚੱਪਲਾਂ ਆਪਦੇ ਸੈਂਡਲ ਕੱਢ ਕਿੱਥੇ ਸੈਂਡਲ ਕਿੱਥੇ ਰੱਖਿਆ ਅੱਲਾ ਦੇਖੀ ਕੀ ਦੇਖਿਆ ਇਹਨਾਂ ਦਾ ਕੰਮ ਕਰ ਸਾਰਾ ਬੂਟ ਪਾ ਕੇ ਜਾਵੇਗਾ ਕਿ ਸੈਂਡਲ ਹਰਫ ਹੈ ਸੈਂਡਲ ਤੇ ਜਿਵੇਂ ਤੁਸੀਂ ਵੀਡੀਓ ਦੇਖ ਹੀ ਲਈ ਜੀ ਅਸੀਂ ਹਰਫ ਨੂੰ ਨਾ ਸਵੇਰ ਉੱਠ ਕੇ ਆਈ ਗਿਆ ਤਾਂ ਬਸ ਵੀ ਹਰਫ ਅੱਜ ਸਕੂਲ ਲੱਗੂਗਾ ਸਕੂਲ ਓਪਨ ਹੋ ਰਿਹਾ ਵੈਸੇ ਤਾਂ ਹਜੇ ਸਕੂਲਾਂ ਦਾ ਕੋਈ ਪਤਾ ਨਹੀਂ ਕਦੋਂ ਓਪਨ ਹੋਣਗੇ ਤੇ ਪਰ ਇਹ ਵੀਡੀਓ ਕਾਫੀ ਦਿਨ ਪਹਿਲਾਂ ਬਣਾਈ ਸੀ ਥੋੜੇ ਦਿਨ ਹੋ ਗਏ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਬਟ ਟਾਈਮ ਨਹੀਂ ਲੱਗਿਆ ਸੀ ਐਡਿਟ ਕਰਕੇ ਸ਼ੇਅਰ ਕਰਨ ਦਾ ਤੇ ਹਰਫ ਦਾ ਤੁਸੀਂ ਮੂੰਹ ਦੇਖ ਹੀ ਲਿਆ ਹੋਊਗਾ ਬਾਅਦ ਵਿੱਚ ਅਸੀਂ ਦੱਸਿਆ ਵੀ ਹਰਫ ਨਹੀਂ ਅਸੀਂ ਤਾਂ ਤੈਨੂੰ ਝੂਠ ਬੋਲ ਰਹੇ ਸੀ ਬਸ ਵੈਸੇ ਹੀ ਮਜ਼ਾਕ ਕਰ ਰਹੀ ਸੀ ਸੋ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਥੈਂਕ ਯੂ ਸੋ ਮਚ ਜੀ ਨੈਕਸਟ ਬਲੌਗ ਦਾ ਮਿਲਾਂਗੇ